ਅਕਸਰ ਪੁੱਛਣ ਵਾਲੇ ਪ੍ਰਸ਼ਨ, ਲਾਭਦਾਇਕ ਅਤੇ ਸੰਪਰਕ ਵੇਰਵੇ। ਹੌਲੇ ਅਤੇ ਗਰਭ ਅਵਸਥਾ ਦੀ ਸ਼ੂਗਰ ਨਾਲ ਸਿਹਤਮੰਦ ਭੋਜਨ ਦੀ ਵੀਡੀਓ 5 ਵਿੱਚ ਤੁਹਾਡਾ ਸਵਾਗਤ ਹੈ। ਇਸ ਵੀਡੀਓ ਵਿੱਚ ਅਸੀਂ ਅਕਸਰ ਪੁੱਛੇ ਜਾਣ ਵਾਲੇ ਪ੍ਰਸ਼ਨਾਂ ਦੇ ਉੱਤਰ ਦੇਵਾਂਗੇ। ਵਧੇਰੇ ਜਾਣਕਾਰੀ ਤੱਕ ਪਹੁੰਚਣ ਲਈ ਲਾਭਦਾਇਕ ਲਿੰਕ ਸਾਂਝੇ ਕਰਾਂਗੇ ਅਤੇ ਡਾਇਟੀਸ਼ੀਅਨਾਂ ਲਈ ਸਭ ਤੋਂ ਵਧੀਆ ਸੰਪਰਕ ਵੇਰਵੇ ਪ੍ਰਦਾਨ ਕਰਾਂਗੇ। ਇਹ ਉਹਨਾਂ ਪ੍ਰਸ਼ਨਾਂ ਦੀ ਇੱਕ ਸੂਚੀ ਹੈ ਜਿਨ੍ਹਾਂ ਬਾਰੇ ਇਸ ਵੀਡੀਓ ਵਿੱਚ ਚਰਚਾ ਕੀਤੀ ਗਈ ਹੈ। ਇਹ ਵੇਖਣ ਲਈ ਕਿ ਤੁਹਾਡੇ ਲਈ ਕਿਹੜੇ ਪ੍ਰਸ਼ਨ ਵਧੇਰੇ ਢੁਕਵੇਂ ਹੋ ਸਕਦੇ ਹਨ, ਤੁਸੀਂ ਕੁਝ ਪਲ ਲੈ ਕੇ ਇਸ ਵੀਡੀਓ ਨੂੰ ਰੋਕ ਸਕਦੇ ਹੋ। ਕੋਈ ਡਿਕਟੇਸ਼ਨ ਨਹੀਂ। ਸਿਰਲੇਖ ਪ੍ਰਸ਼ਨ। ਆਇਰਨ ਦੀਆਂ ਗੋਲੀਆਂ ਦੇ ਨਾਲ ਤਾਜ਼ਾ ਸੰਤਰੇ ਦਾ ਜੂਸ ਲੈਣ ਦੀ ਸਲਾਹ ਦਿੱਤੀ ਜਾਣੀ ਆਮ ਗੱਲ ਹੈ। ਇਹ ਇਸ ਲਈ ਹੈ ਕਿਉਂਕਿ ਤਾਜ਼ਾ ਸੰਤਰੇ ਦੇ ਜੂਸ ਵਿੱਚ ਵਿਟਾਮਿਨ ਸੀ ਦਾ ਉੱਚ ਪੱਧਰ ਹੁੰਦਾ ਹੈ ਅਤੇ ਵਿਟਾਮਿਨ ਸੀ ਸਰੀਰ ਵਿੱਚ ਮੀਟ ਰਹਿਤ ਸਰੋਤਾਂ ਦੀ ਆਇਰਨ ਨੂੰ ਸੋਖਣ ਵਿੱਚ ਸਹਾਇਤਾ ਕਰਦਾ ਹੈ। ਪਰੰਤੂ ਤਾਜ਼ੇ ਫਲਾਂ ਦੇ ਜੂਸ ਸਰੀਰ ਦੁਆਰਾ ਜਲਦੀ ਸੋਖ ਲਿੱਤੇ ਜਾਂਦੇ ਹਨ। ਭਾਵੇਂ ਖੂਨ ਵਿੱਚ ਗਲੂਕੋਜ਼ ਦਾ ਪੱਧਰ ਬਹੁਤ ਤੇਜ਼ੀ ਨਾਲ ਵੱਧ ਸਕਦਾ ਹੈ ਅਤੇ ਬਹੁਤ ਜ਼ਿਆਦਾ ਵੱਧ ਸਕਦਾ ਹੈ, ਇਸ ਲਈ ਅਸੀਂ ਇਹਨਾਂ ਵਿੱਚ ਸਿਰਫ ਇੱਕ ਛੋਟਾ ਗਲਾਸ ਵੱਧ ਤੋਂ ਵੱਧ 150 ਮਿਲੀਲੀਟਰ ਸੰਤਰੇ ਦਾ ਜੂਸ ਪੀਣ ਦੀ ਸਲਾਹ ਦੇਵਾਂਗੇ, ਜੋ ਤੁਹਾਡੇ ਗਲੂਕੋਜ਼ ਦੇ ਪੱਧਰਾਂ ਤੇ ਇਸ ਦੇ ਪ੍ਰਭਾਵ ਨੂੰ ਸੀਮਿਤ ਕਰ ਦੇਵੇਗਾ। ਇਸ ਨੂੰ ਭੋਜਨ ਦੇ ਨਾਲ ਲੈਣਾ ਵੀ ਸਭ ਤੋਂ ਵਧੀਆ ਹੈ ਕਿਉਂਕਿ ਤੁਹਾਡਾ ਭੋਜਨ ਜੂਸ ਦੀ ਸਮਾਈ ਨੂੰ ਹੌਲੀ ਕਰਨ ਵਿੱਚ ਸਹਾਇਤਾ ਕਰੇਗਾ। ਵਿਕਲਪਿਕ ਤੌਰ ਤੇ ਤੁਸੀਂ ਆਪਣੇ ਆਇਰਨ ਦੀ ਗੋਲੀ ਦੇ ਨਾਲ ਵਿਟਾਮਿਨ ਸੀ ਦੇ ਹੋਰ ਸਰੋਤਾਂ ਦੀ ਚੋਣ ਕਰ ਸਕਦੇ ਹੋ, ਜਿਸ ਵਿੱਚ ਆਲੂ ਜਾਂ ਵਿਟਾਮਿਨ ਸੀ ਨਾਲ ਭਰਪੂਰ ਫਲ ਦਾ ਇੱਕ ਹਿੱਸਾ ਜਿਵੇਂ ਕਿ ਸੰਤਰਾ ਜਾਂ ਮੁੱਠੀ ਭਰ ਸਟ੍ਰਾਬੇਰੀ ਜਾਂ ਫਾਸਲੇ ਸ਼ਾਮਲ ਹਨ। ਖਾਣ ਅਤੇ ਪੀਣ ਵਾਲੇ ਕੁਝ ਪਦਾਰਥ ਆਇਰਨ ਦੀ ਸਮਾਈ ਨੂੰ ਘਟਾ ਸਕਦੇ ਹਨ ਅਤੇ ਇਹਨਾਂ ਨੂੰ ਤੁਹਾਡੀ ਆਇਰਨ ਦੀ ਗੋਲੀ ਦੇ ਨਾਲ ਉਸੇ ਸਮੇਂ ਨਾ ਲੈਣਾ ਸਭ ਤੋਂ ਵਧੀਆ ਹੈ। ਤੁਹਾਡੀ ਦਵਾਈ ਦੇ ਕੁਝ ਘੰਟਿਆਂ ਦੇ ਅੰਦਰ ਇਹਨਾਂ ਨੂੰ ਖਾਣਾ ਜਾਂ ਪੀਣਾ ਇਸ ਦੀ ਸਮਾਈ ਨੂੰ ਪ੍ਰਭਾਵਿਤ ਕਰ ਸਕਦਾ ਹੈ। ਇਹਨਾਂ ਵਿੱਚ ਕੁਝ ਉਦਾਹਰਨਾਂ ਦੇ ਤੌਰ ਤੇ ਚਾਹ, ਕੌਫੀ ਅਤੇ ਜਾਂ ਦੁੱਧ ਸ਼ਾਮਲ ਹੋ ਸਕਦੇ ਹਨ। ਸਿਰਲੇਖ ਪ੍ਰਸ਼ਨ ਪੜ੍ਹੋ। ਸਭ ਤੋਂ ਪਹਿਲਾਂ ਇਹ ਮਹੱਤਵਪੂਰਨ ਹੈ ਕਿ ਆਪਣੇ ਜੀਪੀ ਜਾਂ ਸਿਹਤ ਸੰਭਾਲ ਟੀਮ ਨਾਲ ਗੱਲ ਕੀਤੇ ਬਿਨਾਂ ਕੋਈ ਦਵਾਈ ਲੈਣੀ ਬੰਦ ਨਹੀਂ ਕਰਨੀ। ਕੁਝ ਦਵਾਈਆਂ ਵਿੱਚ ਖੰਡ ਹੋ ਸਕਦੀ ਹੈ, ਪਰ ਖੂਨ ਵਿੱਚ ਗਲੂਕੋਜ਼ ਦੇ ਪੱਧਰਾਂ ਤੇ ਇਸ ਦੀ ਮਾਤਰਾ ਤੇ ਪ੍ਰਭਾਵ ਆਮ ਤੌਰ ਤੇ ਬਹੁਤ ਘੱਟ ਹੁੰਦਾ ਹੈ ਅਤੇ ਇਸ ਲਈ ਇਸ ਨੂੰ ਲੈਣਾ ਜਾਰੀ ਰੱਖਣਾ ਸੁਰੱਖਿਅਤ ਹੁੰਦਾ ਹੈ। ਕਦੀ-ਕਦੀ ਤਰਲ ਰੂਪ ਵਾਲੀ ਦਵਾਈ ਵਿੱਚ ਖੰਡ ਦੀ ਉੱਚ ਮਾਤਰਾ ਹੁੰਦੀ ਹੈ, ਜਿਵੇਂ ਕਿ ਖੰਡ ਦੇ ਉਪਚਾਰ ਜਾਂ ਜੁਲਾਬ। ਹਾਲਾਂਕਿ ਜਿੱਥੇ ਅਕਸਰ ਖੰਡ ਰਹਿਤ ਸਰੂਪ ਉਪਲਬਧ ਹਨ, ਇਸ ਲਈ ਕਿਸੇ ਵੀ ਪ੍ਰਸਕ੍ਰਾਈਬ ਕੀਤੀ ਗਈ ਦਵਾਈ ਬਾਰੇ ਜੇ ਤੁਸੀਂ ਕੋਈ ਹੋਰ ਵਾਧੂ ਜਾਣਕਾਰੀ ਸਲਾਹ ਚਾਹੁੰਦੇ ਹੋ ਤਾਂ ਆਪਣੇ ਜੀਪੀ ਜਾਂ ਫਾਰਮਾਸਿਸਟ ਨੂੰ ਪੁੱਛਣਾ ਚੰਗਾ ਹੁੰਦਾ ਹੈ। ਸਿਰਲੇਖ ਪ੍ਰਸ਼ਨ ਪੜ੍ਹੋ। ਜੜੀ ਬੂਟੀਆਂ, ਮਸਾਲੇ, ਮਿਰਚ ਸਮੇਤ ਅਤੇ ਲੂਣ ਵਿੱਚ ਕਾਰਬੋਹਾਈਡਰੇਟ ਨਹੀਂ ਹੁੰਦੇ,
ਇਸ ਲਈ ਇਹਨਾਂ ਦੀ ਵਰਤੋਂ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪ੍ਰਯੋਗ ਪੱਧਰਾਂ ਨੂੰ ਪ੍ਰਭਾਵਿਤ ਨਹੀਂ ਕਰੇਗੀ, ਪਰ ਆਮ ਸਿਹਤ ਲਈ ਸਾਡੇ ਭੋਜਨ ਵਿੱਚ ਬਹੁਤ ਜ਼ਿਆਦਾ ਲੂਣ ਪਾਉਣ ਤੋਂ ਪਰਹੇਜ਼ ਕਰਨਾ ਮਹੱਤਵਪੂਰਨ ਹੈ। ਜੇ ਤੁਸੀਂ ਪਹਿਲਾਂ ਤੋਂ ਤਿਆਰ ਸਾਸ ਦੀ ਵਰਤੋਂ ਕਰ ਰਹੇ ਹੋ, ਜਿਵੇਂ ਕਿ ਇੱਕ ਸ਼ੀਸ਼ੀ ਵਿੱਚੋਂ ਟਮਾਟਰ ਜਾਂ ਕਰੀਮ ਵਾਲੀ ਸੌਸ, ਇਹ ਤੁਹਾਡੇ ਗਲੂਕੋਜ਼ ਦੇ ਪੱਧਰ ਨੂੰ ਵਧਾ ਸਕਦੇ ਹਨ, ਕਿਉਂਕਿ ਉਹਨਾਂ ਵਿੱਚ ਕੁਝ ਕਾਰਬੋਹਾਈਡਰੇਟ ਹੋ ਸਕਦੇ ਹਨ। ਤੁਹਾਨੂੰ ਇਹਨਾਂ ਸਾਸਾਂ ਤੋਂ ਪਰਹੇਜ਼ ਕਰਨ ਦੀ ਜ਼ਰੂਰਤ ਨਹੀਂ ਹੈ, ਪਰ ਤੁਹਾਡੇ ਗਲੂਕੋਜ਼ ਨਿਯੰਤਰਣ ਲਈ ਘੱਟ ਖੰਡ ਵਾਲੀ ਜਾਂ ਬਿਲਕੁਲ ਖੰਡ ਰਹਿਤ ਵਿਕਲਪਾਂ ਦੀ ਚੋਣ ਕਰਨਾ ਅਤੇ ਆਮ ਸਿਹਤ ਲਾਭਾਂ ਲਈ ਘੱਟ ਚਰਬੀ ਵਾਲੇ, ਘੱਟ ਲੂਣ ਵਾਲੇ ਰਹਿਤ ਵਿਕਲਪ ਹਮੇਸ਼ਾ ਸਭ ਤੋਂ ਉੱਤਮ ਹੁੰਦਾ ਹੈ। ਸਿਰਲੇਖ ਪ੍ਰਸ਼ਨ ਪੜ੍ਹੋ। ਨਿਯਮਤ ਖਾਣ ਪੀਣ ਦਾ ਤਰੀਕਾ ਤੁਹਾਡੇ ਸਰੀਰ ਨੂੰ ਦਿਨ ਭਰ ਊਰਜਾ ਦੀ ਨਿਰੰਤਰ ਸਪਲਾਈ ਪ੍ਰਦਾਨ ਕਰਨ ਦੀ ਇੱਕ ਵਧੀਆ ਤਰੀਕਾ ਹੈ। ਇਹ ਖੂਨ ਵਿੱਚ ਗਲੂਕੋਜ਼ ਦੇ ਪੱਧਰ ਨੂੰ ਸਥਿਰ ਰੱਖਣ ਵਿੱਚ ਮਦਦਗਾਰ ਹੋ ਸਕਦਾ ਹੈ। ਤੁਸੀਂ ਇਕੱਲੇ ਨਹੀਂ ਹੋ, ਪਰੰਤੂ ਜੇ ਤੁਹਾਨੂੰ ਲੱਗਦਾ ਹੈ ਕਿ ਇਹ ਹਮੇਸ਼ਾ ਪ੍ਰਾਪਤ ਕਰਨ ਯੋਗ ਨਹੀਂ ਹੈ, ਗਰਭ ਅਵਸਥਾ ਵਿੱਚ ਪ੍ਰਵਿਰਤਸ਼ੀਲ ਭੁੱਖ ਲੱਗਣਾ ਜਾਂ ਮਤਲੀ ਅਤੇ ਉਲਟੀਆਂ ਵਧਣੀਆਂ ਵਰਗੀਆਂ ਸਥਿਤੀਆਂ ਨਾਲ ਪੀੜਿਤ ਹੋਣਾ ਆਮ ਗੱਲ ਹੋ ਸਕਦੀ ਹੈ। ਜੇ ਤੁਸੀਂ ਅਜਿਹੀਆਂ ਸਥਿਤੀਆਂ ਦਾ ਅਨੁਭਵ ਕਰ ਰਹੇ ਹੋ ਤਾਂ ਆਪਣੀ ਡਾਕਟਰ ਜਾਂ ਡਾਇਬੀਟੀ ਟੀਮ ਨੂੰ ਇਸ ਦਾ ਜ਼ਿਕਰ ਨਿਸ਼ਚਿਤ ਰੂਪ ਵਿੱਚ ਕਰੋ, ਕਿਉਂਕਿ ਹੋਰ ਸਲਾਹ ਜਾਂ ਦਵਾਈ ਹੋ ਸਕਦੀ ਹੈ ਜੋ ਤੁਹਾਡੇ ਲੱਛਣਾਂ ਨੂੰ ਘਟਾਉਣ ਵਿੱਚ ਸਹਾਇਤਾ ਕਰ ਸਕਦੀ ਹੈ। ਸਿਰਲੇਖ ਪ੍ਰਸ਼ਨ ਪੜ੍ਹੋ। ਕਦੀ ਕਦੀ, ਕਿਉਂਕਿ ਇਹ ਨਿਰਧਾਰਤ ਕਰਦਾ ਹੈ ਕਿ ਇਹ ਕੀ ਹੈ, ਗਰਮ ਪੇਅ ਜਾਂ ਸੀਰੀਅਲ ਵਿੱਚ ਖੰਡ ਮਿਲਾਉਣ ਜਾਂ ਪੂਰੀ ਖੰਡ ਵਾਲੀ ਫਿਜ਼ੀ ਡਰਿੰਕ ਪੀਣ ਦੀ ਬਜਾਏ, ਅਸੀਂ ਸੁਝਾਅ ਦਿੰਦੇ ਹਾਂ ਕਿ ਤੁਹਾਨੂੰ ਬਿਲਕੁਲ ਹੀ ਨਕਲੀ ਮਿੱਠੇ ਟੈਬਲੇਟ ਜਾਂ ਡਾਈਟ ਖੰਡ ਰਹਿਤ ਜਾਂ ਫਿਜ਼ੀ ਡਰਿੰਕਾਂ ਲਈ ਜ਼ੀਰੋ ਵਿਕਲਪਾਂ ਦੀ ਵਰਤੋਂ ਕਰੋ। ਇਹਨਾਂ ਉਤਪਾਦਾਂ ਦੇ ਅੰਦਰ ਨਕਲੀ ਮਿੱਠੇ ਦੀ ਕਿਸਮ ਵਿੱਚ ਬਹੁਤ ਘੱਟ ਜਾਂ ਕੋਈ ਕੈਲੋਰੀ ਨਹੀਂ ਹੁੰਦੀ ਅਤੇ ਇਸ ਵਿੱਚ ਬਹੁਤ ਘੱਟ ਜਾਂ ਕੋਈ ਕਾਰਬੋਹਾਈਡਰੇਟ ਨਹੀਂ ਹੁੰਦੇ, ਮਤਲਬ ਕਿ ਇਹ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰਾਂ ਨੂੰ ਪ੍ਰਭਾਵਿਤ ਨਹੀਂ ਕਰਦੇ ਅਤੇ ਉਹਨਾਂ ਨੂੰ ਬਿਲਕੁਲ ਸੁਰੱਖਿਅਤ ਵਿਕਲਪ ਮੰਨਿਆ ਜਾਂਦਾ ਹੈ। ਹਾਲਾਂਕਿ ਅਸੀਂ ਆਮ ਤੌਰ 'ਤੇ ਤੁਹਾਡੇ ਲਈ ਖੰਡ ਰਹਿਤ ਬਿਸਕੁਟ, ਖੰਡ ਰਹਿਤ ਮਠਿਆਈਆਂ ਜਾਂ ਖੰਡ ਰਹਿਤ ਚਾਕਲੇਟ ਵਰਗੇ ਉਤਪਾਦਾਂ ਦੀ ਸਿਫਾਰਸ਼ ਨਹੀਂ ਕਰਦੇ। ਇਹ ਇਸ ਲਈ ਹੈ ਕਿਉਂਕਿ ਉਹ ਵੱਖਰੇ ਕਿਸਮ ਦੇ ਨਕਲੀ ਮਿੱਠੇ ਦੀ ਵਰਤੋਂ ਕਰਦੇ ਹਨ ਜਿਨ੍ਹਾਂ ਤੋਂ ਅਸੀਂ ਬਚਣ ਦਾ ਸੁਝਾਅ ਦਿੰਦੇ ਹਾਂ। ਹਾਲਾਂਕਿ ਇਹਨਾਂ ਵਸਤੂਆਂ ਵਿੱਚ ਕੋਈ ਟੇਬਲ ਸ਼ੂਗਰ ਨਹੀਂ ਹੈ, ਫਿਰ ਵੀ ਇਹਨਾਂ ਵਿੱਚ ਉੱਚ ਮਾਤਰਾ ਵਿੱਚ ਚਰਬੀ ਅਤੇ ਕੈਲੋਰੀਆਂ ਹੋ ਸਕਦੀਆਂ ਹਨ ਅਤੇ ਇਹ ਅਜੇ ਵੀ ਖੂਨ ਦੇ ਗਲੂਕੋਜ਼ ਦੇ ਪੱਧਰਾਂ ਨੂੰ ਪ੍ਰਭਾਵਿਤ ਕਰ ਸਕਦੀਆਂ ਹਨ। ਇਹਨਾਂ ਨੂੰ ਵੱਡੀਆਂ ਮਾਤਰਾ ਵਿੱਚ ਖਾਣਾ ਜੁਲਾਬ ਦੇ ਲੱਛਣ, ਪੇਟ ਫੁੱਲਣ ਅਤੇ ਗੈਸ ਅਤੇ ਦਸਤ ਹੋਣ ਦੇ ਕਾਰਨ ਵੀ ਹੋ ਸਕਦਾ ਹੈ। ਸਿਰਲੇਖ ਪ੍ਰਸ਼ਨ ਪੜ੍ਹੋ। ਸਿਹਤਮੰਦ ਵਜ਼ਨ ਪ੍ਰਾਪਤ ਕਰਨ ਦੇ ਬਹੁਤ ਸਾਰੇ ਸਿਹਤ ਲਾਭ ਹੁੰਦੇ ਹਨ, ਪਰ ਗਰਭ ਅਵਸਥਾ ਦੌਰਾਨ ਭਾਰ ਘਟਾਉਣ ਦੀ ਸਿਫਾਰਸ਼ ਨਹੀਂ ਕੀਤੀ ਜਾਂਦੀ।
ਜਦੋਂ ਤੁਸੀਂ ਗਰਭਵਤੀ ਹੋ ਤਾਂ ਅਸੀਂ ਕਿਸੇ ਵੀ ਫੂਡ ਡਾਈਟ ਨੂੰ ਅਜਮਾਇਸ਼ ਤੋਂ ਦੇ ਵਿਰੁੱਧ ਜ਼ੋਰਦਾਰ ਸਲਾਹ ਦਿੰਦੇ ਹਾਂ। ਇਸ ਦੀ ਬਜਾਏ ਆਪਣੀ ਖੁਰਾਕ ਵਿੱਚ ਇੱਕ ਚੰਗਾ ਸੰਤੁਲਨ ਕਿਵੇਂ ਪ੍ਰਾਪਤ ਕਰਨਾ ਹੈ, ਆਪਣੇ ਖੂਨ ਵਿੱਚ ਗਲੂਕੋਜ਼ ਨਿਯੰਤਰਣ ਨੂੰ ਅਨੁਕੂਲ ਕਿਵੇਂ ਬਣਾਇਆ ਜਾਂਦਾ ਜਾਵੇ, ਇਸ ਬਾਰੇ ਖੁਰਾਕ ਸੰਬੰਧੀ ਸਲਾਹ ਜਿਵੇਂ ਵੀਡੀਓ 2 ਵਿੱਚ ਦੀ ਪਾਲਣਾ ਕਰਨਾ ਸੰਭਵ ਪਾਲਣਾ ਕਰਨ ਸਭ ਤੋਂ ਵਧੀਆ ਹੈ। ਇਹ ਤੁਹਾਨੂੰ ਅਤੇ ਤੁਹਾਡੇ ਬੱਚੇ ਨੂੰ ਗਰਭ ਅਵਸਥਾ ਦੇ ਦੌਰਾਨ ਲੋੜੀਂਦੇ ਪੌਸ਼ਟਿਕ ਅਤੇ ਪ੍ਰਦਾਨ ਕਰੇਗਾ ਅਤੇ ਤੁਹਾਨੂੰ ਦੋਵਾਂ ਨੂੰ ਜਿੰਨਾ ਸੰਭਵ ਹੋਵੇ ਸਿਹਤਮੰਦ ਰੱਖੇਗਾ। ਜੇ ਤੁਸੀਂ ਆਪਣੇ ਬੱਚੇ ਦੇ ਜਨਮ ਤੋਂ ਵਜ਼ਨ ਘਟਾਉਣਾ ਚਾਹੁੰਦੇ ਹੋ ਤਾਂ HS ਗ੍ਰੇਟਰ ਗਲਾਸਗੋ ਦੇ ਕਲਾਈਡ ਕੋਲ ਬਹੁਤ ਸਾਰੀਆਂ ਸੇਵਾਵਾਂ ਹਨ। ਜੇ ਤੁਸੀਂ ਵਜ਼ਨ ਘਟਾਉਣ ਦੀ ਯਾਤਰਾ ਵਿੱਚ ਜੋ ਤੁਹਾਡੀ ਵਜ਼ਨ ਘਟਾਉਣ ਦੀ ਯਾਤਰਾ ਵਿੱਚ ਸਹਾਇਤਾ ਕਰ ਸਕਦੀਆਂ ਹਨ। ਜੇ ਤੁਹਾਡੀ ਮੌਜੂਦਾ ਗਰਭ ਅਵਸਥਾ ਦੇ ਆਰੰਭ ਵਿੱਚ ਤੁਹਾਡਾ BMI 75 ਤੋਂ ਵੱਧ ਸੀ ਤਾਂ ਤੁਹਾਡੇ ਬੱਚੇ ਦੇ ਜਨਮ ਤੋਂ ਲਗਭਗ 6 ਮਹੀਨੇ ਬਾਅਦ ਤੁਹਾਨੂੰ ਵਜ਼ਨ ਪ੍ਰਬੰਧਨ ਸਹਾਇਤਾ ਦੀ ਪੇਸ਼ ਕਰਨ ਲਈ ਤੁਹਾਡੇ ਨਾਲ ਸੰਪਰਕ ਕੀਤਾ ਜਾਵੇਗਾ। ਸਿਰਲੇਖ ਪ੍ਰਸ਼ਨ ਪੜ੍ਹੋ। ਕੁਝ ਲੋਕ ਕਾਰਬੋਹਾਈਡਰੇਟਸ ਦੇ ਮੋਟਾ ਕਰਨ ਬਾਰੇ ਚਿੰਤਤ ਹਨ, ਪਰ ਹਰੇਕ ਗ੍ਰਾਮ ਵਿੱਚ ਉਹਨਾਂ ਵਿੱਚ ਖੁਰਾਕ ਵਿੱਚ ਚਰਬੀ ਨਾਲੋਂ ਅੱਧੀ ਤੋਂ ਘੱਟ ਮਾਤਰਾ ਕੈਲੋਰੀਆਂ ਹੁੰਦੀਆਂ ਹਨ। ਕਾਰਬੋਹਾਈਡਰੇਟ ਖੁਰਾਕ ਦੇ ਮੁੱਖ ਪੌਸ਼ਟਿਕ ਤੱਤਾਂ ਵਿੱਚੋਂ ਇੱਕ ਹਨ ਜੋ ਸਰੀਰ ਨੂੰ ਊਰਜਾ ਦੇ ਮੁੱਖ ਸਰੋਤ ਦੇ ਨਾਲ ਨਾਲ ਕਈ ਹੋਰ ਵਿਟਾਮਿਨ, ਖਣਿਜ ਅਤੇ ਰੇਸ਼ੇ ਪ੍ਰਦਾਨ ਕਰਦੇ ਹਨ। ਇਹ ਮਹੱਤਵਪੂਰਨ ਹੈ ਕਿ ਇਸ ਕਾਰਨ ਕਰਕੇ ਕਾਰਬੋਹਾਈਡਰੇਟ ਸਾਡੀ ਖੁਰਾਕ ਵਿੱਚ ਸ਼ਾਮਲ ਕੀਤੇ ਜਾਣ। ਹਾਲਾਂਕਿ ਸਾਰੇ ਕਾਰਬੋਹਾਈਡਰੇਟ ਖੂਨ ਵਿੱਚ ਗਲੂਕੋਜ਼ ਦੇ ਪੱਧਰ ਨੂੰ ਵਧਾਉਂਦੇ ਹਨ, ਇਹ ਸਿਰਫ ਸਧਾਰਨ ਖੰਡ ਹੈ ਜਿਸ ਤੋਂ ਅਸੀਂ ਗਰਭ ਅਵਸਥਾ ਦੀ ਸ਼ੂਗਰ ਵਿੱਚ ਬਚਣ ਦੀ ਸਿਫਾਰਸ਼ ਕਰਦੇ ਹਾਂ। ਬਾਕੀ ਸਾਰੇ ਕਾਰਬੋਹਾਈਡਰੇਟ ਲਈ ਕੇਵਲ ਇਹ ਜਾਣਨਾ ਮਹੱਤਵਪੂਰਨ ਹੈ ਕਿ ਉਹ ਖੁਰਾਕ ਵਿੱਚ ਕਿੱਥੇ ਹਨ ਅਤੇ ਉਹਨਾਂ ਸਾਰਿਆਂ ਨੂੰ ਇੱਕੋ ਸਮੇਂ ਵਿੱਚ ਬਹੁਤ ਜ਼ਿਆਦਾ ਨਾ ਖਾਧਾ ਜਾਏ। ਇੱਕ ਵਾਰ ਵਿੱਚ ਬਹੁਤ ਜ਼ਿਆਦਾ ਕਾਰਬੋਹਾਈਡਰੇਟ ਕੋਲੇਸਟ੍ਰੋਲ ਦੇ ਪੱਧਰ ਨੂੰ ਦਿਨ ਭਰ ਵਿੱਚ ਛੋਟੀ ਮਾਤਰਾ ਦੇ ਖਾਣ ਦੇ ਮੁਕਾਬਲੇ ਜ਼ਿਆਦਾ ਵਧਾ ਦੇਣਗੇ। ਆਪਣੇ ਕਾਰਬੋਹਾਈਡਰੇਟ ਦੀ ਮਾਤਰਾ ਨੂੰ ਦਿਨ ਭਰ ਵੰਡਣਾ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰ ਨੂੰ ਸਥਿਰ ਰੱਖਣ ਦੇ ਨਾਲ ਨਾਲ ਊਰਜਾ ਦੇ ਨਿਰੰਤਰ ਸਪਲਾਈ ਪ੍ਰਦਾਨ ਕਰਨ ਵਿੱਚ ਮਦਦਗਾਰ ਹੋ ਸਕਦਾ ਹੈ। ਸਿਰਲੇਖ ਪ੍ਰਸ਼ਨ ਪੜ੍ਹੋ। ਜੇ ਤੁਸੀਂ ਭੋਜਨਾਂ ਦੇ ਵਿਚਕਾਰ ਖਾ ਰਹੇ ਹੋ ਤਾਂ ਅਸੀਂ ਕਾਰਬੋਹਾਈਡਰੇਟ ਦੀ ਮਾਤਰਾ ਵੱਧ ਤੋਂ ਵੱਧ 10 ਗ੍ਰਾਮ ਰੱਖਣ ਦੀ ਸਲਾਹ ਦਿੰਦੇ ਹਾਂ। ਤੁਹਾਨੂੰ ਵੀਡੀਓ 3 ਵਿੱਚ 10 ਗ੍ਰਾਮ ਕਾਰਬੋਹਾਈਡਰੇਟ ਵਾਲੇ ਸਨੈਕ ਅਤੇ ਕਾਰਬੋਹਾਈਡਰੇਟ ਰਹਿਤ ਸਨੈਕ ਦੋਵਾਂ ਦਾ ਸੁਝਾਅ ਮਿਲੇਗਾ। ਤੁਸੀਂ ਖਾਣ ਪੀਣ ਵਾਲੇ ਪਦਾਰਥਾਂ ਫੂਡ ਲੇਬਲ ਉੱਤੇ ਵੀ ਕਾਰਬੋਹਾਈਡਰੇਟ ਸਮੱਗਰੀ ਦੀ ਜਾਂਚ ਵੀ ਕਰ ਸਕਦੇ ਹੋ। ਇਹ ਪਤਾ ਲਗਾਉਣ ਲਈ ਕਿ ਕੋਈ ਚੀਜ਼ ਭੋਜਨਾਂ ਵਿਚਕਾਰ ਸਨੈਕ ਲਈ ਢੁਕਵੀਂ ਹੈ, ਤੁਸੀਂ ਲੇਬਲ 'ਤੇ ਕਿਹੜੀ ਖੰਡ ਦੀ ਗਿਣਤੀ ਦੀ ਬਜਾਏ ਕੁੱਲ ਕਾਰਬੋਹਾਈਡਰੇਟ ਨੰਬਰ ਦੇਖੋਗੇ। ਕ੍ਰਿਸਪਾਂ ਲਈ ਇਹ ਉਦਾਹਰਣ ਵਿੱਚ ਲੇਬਲ ਸਾਨੂੰ ਦੱਸਦਾ ਹੈ ਕਿ ਹਰੇਕ ਪੈਕੇਟ ਵਿੱਚ
7.5 ਗ੍ਰਾਮ ਕਾਰਬੋਹਾਈਡਰੇਟ ਹੈ। ਕਿਉਂਕਿ ਇਹ 10 ਗ੍ਰਾਮ ਕਾਰਬੋਹਾਈਡਰੇਟ ਤੋਂ ਘੱਟ ਹੈ। ਸਾਨੂੰ ਪਤਾ ਹੈ ਕਿ ਸਾਡੇ ਭੋਜਨ ਦੇ ਵਿਚਕਾਰ ਸਨੈਕ ਲਈ ਅਸੀਂ ਇਹਨਾਂ ਕ੍ਰਿਸਪਾਂ ਦਾ ਇੱਕ ਪੈਕਟ ਖਾ ਸਕਦੇ ਹਾਂ। ਭੋਜਨਾਂ ਵਿੱਚ ਕਾਰਬੋਹਾਈਡਰੇਟ ਲਈ ਗ੍ਰਾਮ ਦੀ ਕੋਈ ਖਾਸ ਸੰਖਿਆ ਨਿਸ਼ਚਿਤ ਨਹੀਂ ਹੈ, ਪਰ ਇੱਕ ਸੇਧ ਦੇ ਤੌਰ 'ਤੇ ਤੁਸੀਂ ਵੀਡੀਓ 3 ਵਿੱਚ ਹੱਥ ਨਾਲ ਨਾਪੇ ਭਾਗਾਂ ਦੇ ਚਾਰਟ ਦੁਬਾਰਾ ਦੇਖ ਸਕਦੇ ਹੋ, ਜੋ ਦਿਖਾਉਂਦਾ ਹੈ ਕਿ ਤੁਸੀਂ ਕਿਵੇਂ ਆਪਣੇ ਹੱਥ ਨਾਲ ਸਿਫਾਰਸ਼ ਕੀਤੇ ਗਏ ਪੋਰਸ਼ਨ ਸਾਈਜ਼ ਦਾ ਅੰਦਾਜ਼ਾ ਲਾ ਸਕਦੇ ਹੋ। ਤੁਹਾਡੇ ਨਤੀਜਿਆਂ ਦੇ ਤੇ ਫਿਰ ਤੇ ਵਿਚਾਰ ਕਰਨਾ ਤੁਹਾਡੇ ਲਈ ਕਾਰਬੋਹਾਈਡਰੇਟ ਦੇ ਢੁਕਵੇਂ ਪੋਰਸ਼ਨ ਸਾਈਜ਼ ਦਾ ਲਗਾਉਣ ਦਾ ਇੱਕ ਹੋਰ ਸਹਾਇਕ ਤਰੀਕਾ ਹੈ। ਵੀਡੀਓ 3 ਵਿੱਚ ਵਿਖਾਣ ਕੀਤਾ ਗਿਆ ਹੈ ਕਿ ਤੁਸੀਂ ਕਿਵੇਂ ਭੋਜਨ, ਫੂਡ ਅਤੇ ਖੂਨ ਵਿੱਚੋਂ ਗਲੂਕੋਜ਼ ਦੀ ਇੱਕ ਡਾਇਰੀ ਰੱਖ ਸਕਦੇ ਹੋ ਅਤੇ ਪਛਾਣ ਵਿੱਚ ਮਦਦਗਾਰ ਹੋ ਸਕਦੀ ਹੈ ਕਿ ਤੁਸੀਂ ਕਿਸੇ ਵਿਸ਼ੇਸ਼ ਭੋਜਨ ਨਾਲ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰ ਦੀ ਕੀ ਪ੍ਰਵਿਰਤੀਆਂ ਹਨ। ਇਹ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਹਰ ਭੋਜਨ ਵਿੱਚ ਕਾਰਬੋਹਾਈਡਰੇਟ ਲੈਣ ਦੀ ਜ਼ਰੂਰਤ ਹੈ, ਪਰ ਜ਼ਿਆਦਾਤਰ ਸਮੇਂ ਅਜਿਹਾ ਕਰਨ ਦੀ ਸਿਫਾਰਸ਼ ਕੀਤੀ ਜਾਂਦੀ ਹੈ। ਇਹ ਵੀ ਮਹੱਤਵਪੂਰਨ ਹੈ ਕਿ ਤੁਹਾਡੇ ਕਾਰਬੋਹਾਈਡਰੇਟ ਦੇ ਸੇਵਨ ਵਿੱਚ ਬਹੁਤ ਜ਼ਿਆਦਾ ਕਟੌਤੀ ਨਾ ਕੀਤੀ ਜਾਏ। ਜੇ ਤੁਸੀਂ ਆਪਣੇ ਕਾਰਬੋਹਾਈਡਰੇਟ ਨੂੰ ਗੰਭੀਰ ਰੂਪ ਨਾਲ ਸੀਮਿਤ ਕਰ ਰਹੇ ਹੋ ਤਾਂ ਉਹਨਾਂ ਦੇ ਪੂਰੀ ਤਰ੍ਹਾਂ ਪਰਹੇਜ਼ ਕਰ ਰਹੇ ਹੋ, ਤਾਂ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਟੀਚਿਆਂ ਦੀ ਪੂਰੇ ਕਰਨ ਲਈ ਹੋ ਸਕਦਾ ਹੈ ਸੁਝਾਅ ਦਿੱਤਾ ਜਾਵੇ ਕਿ ਦਵਾਈ ਜਾਂ ਤੁਹਾਡੀ ਦਵਾਈ ਵਿੱਚ ਤਬਦੀਲੀ ਦੀ ਜ਼ਰੂਰਤ ਹੈ। ਦਵਾਈ ਸ਼ੁਰੂ ਕਰਨ ਦਾ ਜਾਂ ਬਦਲਣ ਵਿੱਚ ਸੁਨਿਸ਼ਚਿਤ ਕਰਦੇ ਹੋਏ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰਾਂ ਨੂੰ ਸੁਨਿਸ਼ਚਿਤ ਕਰਨ ਵਿੱਚ ਸਹਾਇਤਾ ਕਰ ਸਕਦਾ ਹੈ ਕਿ ਤੁਸੀਂ ਅਜੇ ਵੀ ਕਾਰਬੋਹਾਈਡਰੇਟ ਦੀ ਲੋੜੀਂਦੇ ਹਿੱਸੇ ਖਾਣ ਯੋਗ ਹੋ। ਸਿਰਲੇਖ ਪ੍ਰਸ਼ਨ ਪੜ੍ਹੋ। ਪੇਅਰਿੰਗ ਇੱਕ ਅਜਿਹਾ ਸ਼ਬਦ ਹੈ ਜਿਸ ਦਾ ਹਵਾਲਾ ਇਸ ਲਈ ਦਿੱਤਾ ਜਾਂਦਾ ਹੈ ਕਿ ਜਦੋਂ ਤੁਸੀਂ ਅਜਿਹਾ ਭੋਜਨ ਖਾਂਦੇ ਹੋ ਜੋ ਤੁਹਾਡੇ ਕਾਰਬੋਹਾਈਡਰੇਟ ਦੇ ਨਾਲ ਮੁਕਾਬਲੇ ਵਿੱਚ ਵੱਧ ਚਰਬੀ ਵਾਲੇ ਹੁੰਦੇ ਹਨ। ਚਰਬੀ ਪਾਚਨ ਨੂੰ ਹੌਲੀ ਕਰ ਦਿੰਦੀ ਹੈ। ਇਸ ਲਈ ਪੇਅਰਿੰਗ ਨਾਲ ਤਰਕ ਇਹ ਹੈ ਕਿ ਤੁਹਾਡੇ ਕਾਰਬੋਹਾਈਡਰੇਟ ਦੇ ਨਾਲ ਚਰਬੀ ਖਾਣ ਨਾਲ ਉਹ ਗਤੀ ਧੀਰੇ ਹੋ ਜਾਂਦੀ ਹੈ ਜਿਸ ਨਾਲ ਹਜ਼ਮ ਹੁੰਦਾ ਹੈ ਅਤੇ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਵਧਣ ਦੀ ਗਤੀ ਨੂੰ ਧੀਰੇ ਕਰ ਦਿੰਦਾ ਹੈ। ਪੇਅਰਿੰਗ ਕੋਈ ਅਜਿਹੀ ਚੀਜ਼ ਨਹੀਂ ਹੈ ਜਿਸ ਦੀ ਅਸੀਂ ਵਿਸ਼ੇਸ਼ ਤੌਰ 'ਤੇ ਸਿਫਾਰਸ਼ ਕਰਦੇ ਹਾਂ, ਪਰ ਇਹ ਅਜਿਹੀ ਚੀਜ਼ ਹੈ ਜੋ ਤੁਸੀਂ ਹੱਦ ਤੱਕ ਪਹਿਲਾਂ ਤੋਂ ਹੀ ਕਰ ਰਹੇ ਹੋ। ਵੀਡੀਓ 2 ਅਤੇ ਵੀਡੀਓ 3 ਵਿੱਚ ਸਿਹਤਮੰਦ ਭੋਜਨ ਖਾਣ ਦੀ ਸਲਾਹ ਦੇ ਬਾਅਦ ਤੁਸੀਂ ਸਾਰੇ ਦਿਨ ਵਿੱਚ ਖਾਣੇ ਦੇ ਸਮੂਹ ਮਿਸ਼ਰਣ ਦੇ ਲਾਭ ਦੇਖਦੇ ਹੋਵੋਗੇ, ਜੋ ਕੁਦਰਤੀ ਤੌਰ 'ਤੇ ਚਰਬੀ ਅਤੇ ਪ੍ਰੋਟੀਨ ਦੇ ਕੁਝ ਸਰੋਤਾਂ ਵਿੱਚ ਮਿਸ਼ਰਤ ਹੋਵੇਗਾ। ਜੇ ਦੋਵੇਂ ਤੁਹਾਡੇ ਕਾਰਬੋਹਾਈਡਰੇਟ ਦੇ ਲੀਨ ਹੋਣ ਦੀ ਗਤੀ ਨੂੰ ਹੌਲੀ ਕਰ ਸਕਦੇ ਹਨ। ਇਹ ਜ਼ਿਕਰ ਕਰਨਾ ਲਾਭਦਾਇਕ ਹੈ ਕਿ ਕੁਝ ਲੋਕ ਪਾਚਨ ਨੂੰ ਹੌਲੀ ਕਰਨ ਲਈ ਉੱਚ ਚਰਬੀ ਵਾਲੇ ਉਤਪਾਦਾਂ ਦੀ ਚੋਣ ਕਰਨ ਦੀ ਸਲਾਹ ਦਿੰਦੇ ਹਨ, ਪਰ ਅਸੀਂ ਇਹ ਸਿਫਾਰਸ਼ ਨਹੀਂ ਕਰਾਂਗੇ। ਸਮੁੱਚੇ ਸਿਹਤ ਲਾਭਾਂ ਲਈ ਪਿਛਲੇ ਵੀਡੀਓ ਦੀ ਸਲਾਹ ਦੀ ਪਾਲਣਾ ਕਰਕੇ ਚਰਬੀ ਦੀ
ਉਚਿਤ ਮਾਤਰਾ ਪ੍ਰਾਪਤ ਕੀਤੀ ਜਾ ਸਕਦੀ ਹੈ। ਜਿੱਥੇ ਅਸੀਂ ਸਿਫਾਰਿਸ਼ ਕਰਦੇ ਹਾਂ, ਅਸੀਂ ਸੁਝਾਅ ਦਿੰਦੇ ਹਾਂ ਕਿ ਸੰਤ੍ਰਿਪਤ ਚਰਬੀਆਂ ਨੂੰ ਕਿਵੇਂ ਘਟਾਉਣਾ ਅਤੇ ਵਧੇਰੇ ਅਸੰਤ੍ਰਿਪਤ ਚਰਬੀਆਂ ਦੀ ਚੋਣ ਕਿਵੇਂ ਕਰਨਾ ਹੈ। ਸਿਰਲੇਖ ਪ੍ਰਸ਼ਨ ਪੜ੍ਹੋ। ਜੇ ਤੁਸੀਂ ਭੋਜਨਾਂ ਦੇ ਵਿਚਕਾਰ ਖਾ ਰਹੇ ਹੋ ਤਾਂ ਅਸੀਂ ਕਾਰਬੋਹਾਈਡਰੇਟ ਦੀ ਮਾਤਰਾ ਵੱਧ ਤੋਂ ਵੱਧ 10 ਗ੍ਰਾਮ ਰੱਖਣ ਦੀ ਸਲਾਹ ਦਿੰਦਾ ਹਾਂ। ਜੇ ਤੁਸੀਂ ਕਿਸੇ ਭੋਜਨ ਤੋਂ ਬਾਅਦ ਆਪਣੀ 2 ਘੰਟੇ ਦੀ ਜਾਂਚ ਕਰਨ ਤੋਂ ਪਹਿਲਾਂ ਖਾ ਰਹੇ ਹੋ ਤਾਂ ਟੈਸਟ ਤੋਂ ਬਾਅਦ ਤੱਕ ਕਾਰਬੋਹਾਈਡਰੇਟ ਵਾਲੇ ਭੋਜਨ ਤੋਂ ਪਰਹੇਜ਼ ਕਰਨਾ ਸਭ ਤੋਂ ਵਧੀਆ ਹੈ। ਪਰੰਤੂ ਇਸ ਦੇ ਬਦਲੇ ਤੁਸੀਂ ਆਪਣੇ ਟੈਸਟ ਤੋਂ ਪਹਿਲਾਂ ਹਮੇਸ਼ਾ ਕਾਰਬੋਹਾਈਡਰੇਟ ਰਹਿਤ ਸਨੈਕ ਲੈ ਸਕਦੇ ਹੋ, ਕਿਉਂਕਿ ਇਹ ਤੁਹਾਡੇ ਖੂਨ ਦੇ ਗਲੂਕੋਜ਼ ਦੇ ਨਤੀਜੇ ਨੂੰ ਪ੍ਰਭਾਵਿਤ ਨਹੀਂ ਕਰਨਗੇ। ਤੁਹਾਨੂੰ ਵੀਡੀਓ 3 ਵਿੱਚ 10 ਗ੍ਰਾਮ ਕਾਰਬੋਹਾਈਡਰੇਟ ਵਾਲੇ ਸਨੈਕ ਅਤੇ ਕਾਰਬੋਹਾਈਡਰੇਟ ਰਹਿਤ ਸਨੈਕ ਦੋਵਾਂ ਦਾ ਸੁਝਾਅ ਮਿਲੇਗਾ। ਸਿਰਲੇਖ ਪ੍ਰਸ਼ਨ ਪੜ੍ਹੋ। ਹੋ ਸਕਦਾ ਹੈ ਕਿ ਤੁਹਾਨੂੰ ਪਤਾ ਲੱਗ ਸਕਦਾ ਹੈ ਕਿ ਕੁਝ ਭੋਜਨਾਂ ਤੋਂ ਬਾਅਦ ਆਪਣੇ ਟੀਚੇ ਵਿੱਚ ਹੋ, ਪਰ ਹੋਰਨਾਂ ਨਾਲ ਟੀਚੇ ਤੋਂ ਉੱਤੇ। ਇਹ ਸੁਝਾਅ ਹੋ ਸਕਦਾ ਹੈ ਕਿ ਕੁਝ ਭੋਜਨਾਂ ਵਿੱਚ ਕਾਰਬੋਹਾਈਡਰੇਟ ਦੀ ਢੁਕਵੀਂ ਮਾਤਰਾ ਹੋ ਸਕਦੀ ਹੈ, ਪਰ ਦੂਜਿਆਂ ਵਿੱਚ ਬਹੁਤ ਜ਼ਿਆਦਾ ਕਾਰਬੋਹਾਈਡਰੇਟ ਹੋ ਸਕਦਾ ਹੈ। ਉਹਨਾਂ ਭੋਜਨਾਂ ਬਾਰੇ ਸੋਚੋ ਜੋ ਤੁਹਾਨੂੰ ਟੀਚੇ ਤੋਂ ਉੱਤੇ ਕਰਦੇ ਹਨ ਅਤੇ ਇਸ ਬਾਰੇ ਸੋਚੋ ਕਿ ਤੁਸੀਂ ਉਹ ਭੋਜਨ ਦੇ ਕਾਰਬੋਹਾਈਡਰੇਟ ਜਾਂ ਪੋਰਸ਼ਨ ਸਾਈਜ਼ ਘਟਾ ਸਕਦੇ ਹੋ। ਭੋਜਨ, ਮੂਡ ਅਤੇ ਖੂਨ ਵਿੱਚ ਗਲੂਕੋਜ਼ ਦੀ ਇੱਕ ਡਾਇਰੀ ਰੱਖਣਾ, ਜਿਵੇਂ ਕਿ ਵੀਡੀਓ 3 ਵਿੱਚ ਦੱਸਿਆ ਗਿਆ ਸੀ, ਮਦਦਗਾਰ ਹੋ ਸਕਦਾ ਹੈ। ਕੁਝ ਚਮਚ ਘੱਟ ਪਾਸਤਾ ਅਤੇ ਚੌਲ ਫਰਕ ਪਾ ਸਕਦੇ ਹਨ। ਤੁਸੀਂ ਵੀਡੀਓ 3 ਵਿੱਚ ਹੱਥ ਨਾਲ ਨਾਪੇ ਹਿੱਸਿਆਂ ਦੇ ਚਾਰਟ ਦੁਆਰਾ ਦੇਖ ਸਕਦੇ ਹੋ ਕਿ ਤੁਹਾਨੂੰ ਕਿਸੇ ਭੋਜਨ ਵਿੱਚ ਕਾਰਬੋਹਾਈਡਰੇਟ ਦੀ ਸਿਫਾਰਸ਼ ਕੀਤੀ ਮਾਤਰਾ ਬਾਰੇ ਸੇਧ ਦਿੰਦਾ ਹੈ। ਸਿਰਲੇਖ ਪ੍ਰਸ਼ਨ ਪੜ੍ਹੋ। ਵਰਤ ਰੱਖਣ ਤੋਂ ਬਾਅਦ ਖੂਨ ਵਿੱਚ ਗਲੂਕੋਜ਼ ਦੇ ਪੱਧਰ ਟੀਚੇ ਤੋਂ ਉੱਤੇ ਜਾਣ ਦੀ ਕਈ ਕਾਰਨ ਹਨ। ਭੋਜਨ, ਮੂਡ, ਖੂਨ ਵਿੱਚ ਗਲੂਕੋਜ਼ ਦੀ ਇੱਕ ਡਾਇਰੀ ਰੱਖਣਾ ਇਹ ਕਾਰਨ ਮਦਦਗਾਰ ਹੋ ਸਕਦਾ ਹੈ ਅਤੇ ਇਸ ਬਾਰੇ ਵੇਰਵਾ ਵੀਡੀਓ 3 ਵਿੱਚ ਦਿੱਤਾ ਗਿਆ ਹੈ। ਇੱਥੇ ਕੁਝ ਵਿਚਾਰ ਕਰਨ ਯੋਗ ਨੁਕਤੇ ਹਨ ਜੋ ਤੁਹਾਨੂੰ ਪਤਾ ਲਗਾਉਣ ਵਿੱਚ ਸਹਾਇਤਾ ਕਰ ਸਕਦੇ ਹਨ ਕਿ ਕਾਰਨ ਕੀ ਹੋ ਸਕਦਾ ਹੈ। ਕੀ ਤੁਸੀਂ ਰਾਤ ਦੌਰਾਨ ਕੁਝ ਖਾ ਜਾਂ ਪੀ ਰਹੇ ਹੋ? ਉਦਾਹਰਣ ਵਜੋਂ ਕੋਈ ਕਾਰਬੋਹਾਈਡਰੇਟ ਵਾਲੀ ਸਨੈਕ ਜਾਂ ਦੁੱਧ ਦਾ ਗਲਾਸ ਜੋ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰ ਨੂੰ ਵਧਾ ਸਕਦਾ ਹੈ। ਜੇ ਅਜਿਹਾ ਹੈ ਤਾਂ ਇਸ ਦੀ ਬਜਾਏ ਕਾਰਬੋਹਾਈਡਰੇਟ ਰਹਿਤ ਵਿਕਲਪਾਂ ਦੀ ਚੋਣ ਕਰਨ ਦੀ ਕੋਸ਼ਿਸ਼ ਕਰੋ, ਜਿਵੇਂ ਕਿ ਪ੍ਰੋਟੀਨ, ਸਬਜ਼ੀਆਂ ਜਾਂ ਪਾਣੀ। ਕੀ ਤੁਸੀਂ ਸੌਣ ਤੋਂ ਪਹਿਲਾਂ ਕਾਰਬੋਹਾਈਡਰੇਟ ਵਾਲੇ ਖਾਣ ਜਾਂ ਪੀਣ ਵਾਲੇ ਪਦਾਰਥ ਲੈ ਰਹੇ ਹੋ? ਭਾਵੇਂ ਤੁਸੀਂ ਸ਼ਾਮ ਦੇ ਭੋਜਨ ਤੋਂ ਬਾਅਦ ਤੁਹਾਡਾ ਖੂਨ ਵਿੱਚ ਗਲੂਕੋਜ਼ ਦਾ ਪੱਧਰ ਟੀਚੇ ਤੋਂ ਥੱਲੇ ਹੋਵੇ, ਇਸ ਸਮੇਂ ਤੋਂ ਬਾਅਦ ਵਾਧੂ ਕਾਰਬੋਹਾਈਡਰੇਟ ਲੈਣ ਨਾਲ ਤੁਹਾਨੂੰ ਪਤਾ ਹੋਏ ਬਗੈਰ ਤੁਹਾਡੇ ਖੂਨ ਵਿੱਚ ਸੌਣ ਤੋਂ ਪਹਿਲਾਂ ਖੂਨ ਦਾ ਗਲੂਕੋਜ਼ ਪੱਧਰ ਵੱਧ ਸਕਦਾ ਹੈ ਅਤੇ ਅਗਲੀ ਸਵੇਰ ਤੁਹਾਡੇ ਵਰਤ ਰੱਖਣ ਵਾਲੇ ਖੂਨ ਵਿੱਚ ਗਲੂਕੋਜ਼ ਨੂੰ ਉੱਪਰ ਕਰ ਸਕਦਾ ਹੈ। ਸੌਣ ਤੋਂ ਪਹਿਲਾਂ ਆਪਣੇ ਵੱਲੋਂ ਖਾਣ ਵਾਲੇ ਕਾਰਬੋਹਾਈਡਰੇਟ ਦੀ ਮਾਤਰਾ ਘਟਾਉਣ ਨਾਲ ਮਦਦ ਮਿਲ ਸਕਦੀ ਹੈ। ਸਨੈਕ ਲਈ ਜੋ ਵੀ ਤੁਸੀਂ ਚਾਹੁੰਦੇ ਹੋ, ਇਹ ਸਲਾਹ ਦਿੱਤੀ ਜਾਂਦੀ ਹੈ ਕਿ ਕਾਰਬੋਹਾਈਡਰੇਟ ਨੂੰ ਕੁੱਲ 10 ਗ੍ਰਾਮ ਤੱਕ ਰੱਖਿਆ ਜਾਵੇ। ਕੁਝ ਢੁਕਵੇਂ ਸਨੈਕ
ਵਿਕਲਪਾਂ ਵਿੱਚ ਮੱਖਣ, ਚੀਜ਼ ਅਤੇ ਟਮਾਟਰ ਹਨ। ਨਾਲ 2 ਕਰੀਮ ਕਰੈਕਰ, ਘੱਟ ਚਰਬੀ ਵਾਲੇ ਸਪਰੈਡ ਜਾਂ ਘੱਟ ਚਰਬੀ ਵਾਲੇ ਕਰੀਮ ਚੀਜ਼ ਨਾਲ ਟੋਸਟ ਕੀਤੇ ਹੋਏ ਡਬਲ ਰੋਟੀ ਦਾ ਇੱਕ ਛੋਟਾ ਪਤਲਾ ਸਲਾਈਸ, ਹੂਮਸ ਨਾਲ ਕੁਝ ਸਬਜ਼ੀਆਂ ਦੇ ਟੁਕੜੇ, ਸ਼ੂਗਰ ਫ੍ਰੀ ਜੈਲੀ, ਫਲਾਂ ਵਾਲੇ ਡਾਈਟ ਯੋਗਰਟ ਦਾ ਇੱਕ ਛੋਟਾ ਜਿਹਾ ਡੱਬਾ, 125 ਮਿਲੀਲੀਟਰ ਫਲਾਂ ਦਾ ਇੱਕ ਪੋਰਸ਼ਨ ਜਾਂ ਭਾਵੇਂ ਟੋਸਟ ਦੇ ਇੱਕ ਛੋਟੇ ਟੁਕੜੇ ਨਾਲ ਜਾਂ ਇਸ ਤੋਂ ਬਗੈਰ ਇੱਕ ਹੈਮ ਤੇ ਮਸ਼ਰੂਮ ਆਮਲੇਟ ਸ਼ਾਮਲ ਹੋ ਸਕਦੇ ਹਨ। ਹੋਰ ਸਨੈਕ ਸੁਝਾਅ ਦੀ ਵੀਡੀਓ 3 ਵਿੱਚ ਦਿਖਾਏ ਗਏ ਹਨ। ਕੀ ਦਵਾਈਆਂ ਦੀ ਲੋੜ ਜਾਂ ਤੁਹਾਡੀ ਦਵਾਈਆਂ ਵਿੱਚ ਤਬਦੀਲੀ ਦੀ ਜ਼ਰੂਰਤ ਹੋ ਸਕਦੀ ਹੈ? ਭਾਵੇਂ ਜਦੋਂ ਤੁਸੀਂ ਖਾਣਾ ਨਹੀਂ ਵੀ ਖਾ ਰਹੇ ਹੋ, ਸਰੀਰ ਅਜੇ ਵੀ ਕੁਝ ਇਨਸੂਲਿਨ ਪੈਦਾ ਕਰਦਾ ਹੈ ਜੋ ਖੂਨ ਵਿੱਚ ਗਲੂਕੋਜ਼ ਦੇ ਪੱਧਰ ਨੂੰ ਸਥਿਰ ਰੱਖਦਾ ਹੈ। ਜੇ ਤੁਸੀਂ ਪਿਛਲੀ ਰਾਤ ਨੂੰ ਸ਼ਾਮ ਦੇ ਖਾਣੇ ਤੋਂ ਬਾਅਦ ਕੋਈ ਕਾਰਬੋਹਾਈਡਰੇਟ ਨਹੀਂ ਲੈ ਰਹੇ ਹੋ ਤਾਂ ਸ਼ਾਇਦ ਤੁਹਾਡੀ ਖੁਰਾਕ ਵਰਤ ਰੱਖਣ ਤੋਂ ਬਾਅਦ ਦੇ ਉੱਚੇ ਪੱਧਰ ਦਾ ਕਾਰਨ ਹੋਵੇ, ਅਤੇ ਇਹ ਹੋ ਸਕਦਾ ਹੈ ਕਿ ਤੁਹਾਡੇ ਸਰੀਰ ਵਿੱਚ ਇਨਸੂਲਿਨ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰਾਂ ਨੂੰ ਨਿਯੰਤਰਿਤ ਕਰਨ ਲਈ ਸੰਘਰਸ਼ ਕਰ ਰਹੀ ਹੈ ਜਾਂ ਜਿੰਨੀ ਤਰ੍ਹਾਂ ਇਹ ਪਹਿਲਾਂ ਕਰਦਾ ਸੀ। ਇਸ ਲਈ ਸਹਾਇਤਾ ਲਈ ਦਵਾਈ ਜਾਂ ਦਵਾਈ ਵਿੱਚ ਤਬਦੀਲੀ ਦੀ ਲੋੜ ਹੋ ਸਕਦੀ ਹੈ, ਪਰ ਤੁਹਾਡੀ ਡਾਇਬੀਟੀ ਨਰਸ ਤੁਹਾਡੇ ਨਾਲ ਇਸ ਬਾਰੇ ਗੱਲਬਾਤ ਕਰੇਗੀ ਜੇ ਉਹ ਸੋਚਦੇ ਹਨ ਕਿ ਇਸ ਦੀ ਜ਼ਰੂਰਤ ਹੈ। ਸਿਰਲੇਖ ਪ੍ਰਸ਼ਨ ਪੜ੍ਹੋ। ਜਿਵੇਂ ਜਿਵੇਂ ਗਰਭ ਅਵਸਥਾ ਵੱਧਦੀ ਜਾਂਦੀ ਹੈ, ਸਰੀਰ ਵਿੱਚ ਤੁਹਾਡੇ ਇਨਸੂਲਿਨ ਪ੍ਰਤੀ ਹੋਰ ਘੱਟ ਵਿਸ਼ਲੇਸ਼ਣਸ਼ੀਲ ਹੋਣਾ ਬਹੁਤ ਆਮ ਗੱਲ ਹੈ। ਭਾਵ ਇਹ ਗਰਭ ਅਵਸਥਾ ਦੌਰਾਨ ਪਹਿਲਾਂ ਦੇ ਮੁਕਾਬਲੇ ਹੁਣ ਘੱਟ ਚੰਗੀ ਤਰ੍ਹਾਂ ਕੰਮ ਕਰ ਰਹੀ ਹੈ। ਇਹ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰ ਵਿੱਚ ਵਾਧੇ ਦੇ ਨਾਲ ਦੇਖਿਆ ਜਾ ਸਕਦਾ ਹੈ। ਭਾਵੇਂ ਤੁਸੀਂ ਜੋ ਖਾ ਰਹੇ ਹੋ ਉਸ ਵਿੱਚ ਕੋਈ ਬਦਲਾਅ ਨਹੀਂ ਆਇਆ ਹੈ, ਜੇ ਤੁਸੀਂ ਸੋਚਦੇ ਹੋ ਕਿ ਤੁਸੀਂ ਕਾਰਬੋਹਾਈਡਰੇਟ ਦੇ ਆਪਣੇ ਪੋਰਸ਼ਨ ਸਾਈਜ਼ ਨੂੰ ਘਟਾ ਸਕਦੇ ਹੋ ਤਾਂ ਉਸ ਨੂੰ ਅਜ਼ਮਾ ਸਕਦੇ ਹੋ ਅਤੇ ਦੇਖੋ ਕਿ ਕੀ ਇਹ ਮਦਦ ਕਰ ਸਕਦਾ ਹੈ। ਤੁਸੀਂ ਵੀਡੀਓ 3 ਵਿੱਚ ਹੱਥ ਨਾਲ ਨਾਪੇ ਪੋਰਸ਼ਨਾਂ ਦੇ ਚਾਰਟ ਦੇਖ ਸਕਦੇ ਹੋ ਜੋ ਤੁਹਾਨੂੰ ਭੋਜਨ ਵਿੱਚ ਕਾਰਬੋਹਾਈਡਰੇਟ ਦੀ ਸਿਫਾਰਸ਼ ਕੀਤੀ ਮਾਤਰਾ ਬਾਰੇ ਦੱਸਦੇ ਹਨ। ਸਿਰਲੇਖ ਪ੍ਰਸ਼ਨ ਪੜ੍ਹੋ। ਗਰਭ ਅਵਸਥਾ ਦੇ ਦੌਰਾਨ ਤੁਹਾਨੂੰ ਅਤੇ ਤੁਹਾਡੇ ਬੱਚੇ ਨੂੰ ਜਿੰਨਾ ਸੰਭਵ ਹੋ ਸਕਦਾ ਹੈ ਤੰਦਰੁਸਤ ਰੱਖਣ ਲਈ ਤੰਦਰੁਸਤ ਰੱਖਣ ਲਈ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰ ਨੂੰ ਉਦੇਸ਼ ਸੀਮਾ ਦੇ ਅੰਦਰ ਰੱਖਣਾ ਮਹੱਤਵਪੂਰਨ ਹੈ। ਹਾਲਾਂਕਿ ਇਹ ਵੀ ਮਹੱਤਵਪੂਰਨ ਹੈ ਕਿ ਅਜੇ ਵੀ ਜਸ਼ਨਾਂ ਵਿੱਚ ਹਿੱਸਾ ਲੈਣ ਜਾਏ ਅਤੇ ਆਨੰਦ ਲੈਣ ਦੇ ਯੋਗ ਹੋਇਆ ਜਾਏ। ਦੇ ਉਦਾਹਰਣ ਵਜੋਂ ਤੁਹਾਡਾ ਜਨਮ ਦਿਨ ਨੇੜੇ ਆ ਰਿਹਾ ਜਾਂ ਤੁਹਾਡੇ ਕਿਸੇ ਵਿਆਹ ਵਿੱਚ ਸ਼ਾਮਲ ਹੋ ਜਾ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਆਪ ਨੂੰ ਦਾਵਤ ਦੇਣ ਲਈ ਉਪਲਬਧ ਭੋਜਨ ਵਿੱਚੋਂ ਕੁਝ ਚੀਜ਼ਾਂ ਅਤੇ ਕੇਕ ਦਾ ਇੱਕ ਟੁਕੜਾ ਖਾਣ ਦੀ ਆਗਿਆ ਦਿਓ। ਇੱਕ ਸੁਝਾਅ ਦੇ ਤੌਰ 'ਤੇ ਤੁਸੀਂ ਇੱਕ ਵਾਰ ਲਈ ਉਪਲਬਧ ਭੋਜਨ ਵਿੱਚੋਂ ਬਹੁਤ ਜ਼ਿਆਦਾ ਕਾਰਬੋਹਾਈਡਰੇਟ ਵਾਲੇ ਭੋਜਨ ਲੈਣ ਤੋਂ ਬਚਣ ਦੀ ਕੋਸ਼ਿਸ਼ ਕਰ ਸਕਦੇ ਹੋ ਅਤੇ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰ ਉੱਤੇ ਪ੍ਰਭਾਵ ਨੂੰ ਸੀਮਿਤ ਕਰਨ ਲਈ ਕੇਕ ਦਾ ਕੇਵਲ ਇੱਕ ਛੋਟਾ ਟੁਕੜਾ ਲਓ।
ਤੁਸੀਂ ਉਮੀਦ ਕਰ ਸਕਦੇ ਹੋ ਕਿ ਤੁਹਾਡੇ ਖੂਨ ਵਿੱਚ ਗਲੂਕੋਜ਼ ਦਾ ਪੱਧਰ ਤੁਹਾਡੇ ਟੀਚੇ ਤੋਂ ਉੱਤੇ ਹੋਣ ਦੀ ਸੰਭਾਵਨਾ ਹੈ। ਜਦੋਂ ਅਗਲੀ ਵਾਰ ਤੁਸੀਂ ਉਹਨਾਂ ਦੀ ਜਾਂਚ ਕਰਦੇ ਹੋ, ਪਰ ਘੱਟੋ ਘੱਟ ਤੁਹਾਨੂੰ ਪਤਾ ਹੋਵੇਗਾ ਕਿ ਅਜਿਹਾ ਕਿਉਂ ਹੈ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਤੁਸੀਂ ਆਨੰਦ ਲਓ ਅਤੇ ਫਿਰ ਬਾਅਦ ਵਿੱਚ ਆਪਣੀ ਬਾਕੀ ਦੀਆਂ ਰੀਡਿੰਗ ਨੂੰ ਰਸਤੇ ਉੱਤੇ ਰੱਖਣ ਲਈ, ਜਿੱਥੇ ਤੁਹਾਨੂੰ ਉਹਨਾਂ ਦੀ ਰਹਿਣ ਦੀ ਜ਼ਰੂਰਤ ਹੈ, ਰਸਤੇ 'ਤੇ ਵਾਪਸ ਆਓ। ਇੱਥੇ ਕੁਝ ਲਿੰਕ ਹਨ ਜੋ ਸਾਨੂੰ ਉਮੀਦ ਹੈ ਕਿ ਤੁਸੀਂ ਵਧੇਰੇ ਜਾਣਕਾਰੀ ਤੱਕ ਪਹੁੰਚਣ ਲਈ ਲਾਭਦਾਇਕ ਲੱਗਣਗੇ। ਕੋਈ ਡਿਕਟੇਸ਼ਨ ਨਹੀਂ। ਇਹ ਡਾਇਬੀਟੀਜ਼ ਡਾਇਟੀਸ਼ੀਅਨ ਲਈ ਈਮੇਲ ਸੰਪਰਕ ਵੇਰਵੇ ਹਨ। ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੇ ਤੁਹਾਨੂੰ ਆਪਣੀ ਗਰਭ ਅਵਸਥਾ ਦੀ ਸ਼ੂਗਰ ਦਾ ਪ੍ਰਬੰਧ ਕਰਨ ਵਿੱਚ ਸਹਾਇਤਾ ਲਈ ਖੁਰਾਕ ਬਾਰੇ ਕਿਸੇ ਹੋਰ ਸਹਾਇਤਾ ਦੀ ਜ਼ਰੂਰਤ ਹੈ। ਕਿਰਪਾ ਕਰਕੇ ਉਸ ਮੈਟਰਨਿਟੀ ਹਸਪਤਾਲ ਦੇ ਸੰਪਰਕ ਵੇਰਵਿਆਂ ਦੀ ਵਰਤੋਂ ਕਰੋ ਜਿਸ ਵਿੱਚ ਤੁਸੀਂ ਜਾਂਦੇ ਹੋ। ਅਸੀਂ ਹੁਣ ਵੀਡੀਓ 5 ਦੇ ਅੰਤ ਅਤੇ ਗਰਭ ਅਵਸਥਾ ਦੀ ਸ਼ੂਗਰ ਦੇ ਨਾਲ ਸਿਹਤਮੰਦ ਭੋਜਨ ਦੇ ਅੰਤ 'ਤੇ ਆ ਗਏ ਹਾਂ। ਇਹ NHS ਗ੍ਰੇਟਰ ਗਲਾਸਗੋ ਅਤੇ ਕਲਾਈਡ ਡਾਇਬੀਟੀਜ਼ ਸੇਵਾ ਦੇ ਦਰਜ ਹੋਏ ਖੁਰਾਕ ਮਾਹਿਰਾਂ ਦੁਆਰਾ ਤਿਆਰ ਕੀਤੇ ਗਏ ਹਨ। ਇਹਨਾਂ ਵੀਡੀਓਜ਼ ਨੂੰ ਤੁਸੀਂ ਜਿੰਨੀ ਵਾਰ ਚਾਹੋ ਦੇਖਣ ਲਈ ਤੁਹਾਡਾ ਸਵਾਗਤ ਹੈ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਜਾਣਕਾਰੀ ਲਾਭਦਾਇਕ ਲੱਗੀ ਹੈ ਅਤੇ ਅਸੀਂ ਤੁਹਾਡੇ ਲਈ ਖੁਸ਼ਹਾਲ ਸਿਹਤਮੰਦ ਗਰਭ ਅਵਸਥਾ ਦੀ ਕਾਮਨਾ ਕਰਦੇ ਹਾਂ।